सीधे पूरा बैठना है, सीधे खड़े होना, मेरी नीचे ये एक्सरसाइज कंटिन्यू रखिए। ठीक है, 2-4 महीने 6 महीने लगातार रखिए। 5-7 बारी बैठ के उठो, ये वाला मसला कम हो। ठीक है, और ये कभी भी कर सकते हैं। सवेरे उठ के कर ली, सोने के कर ली, सवेरे उठ के कर दो, जब भी टाइम मिल गया कर ली बस। ठीक है, 2-4 बारी बैठ के उठना है। इधर फेस करके हम मेरे वन फेस करना है, सीधे बात है। अभी ऐसे बनाओ, अच्छा सीधे सीधे दोनों सीधे सीधे इधर से रखो, अंदर दिले रखो, अंदर रखो, अंदर सीधे सीधे प्रॉब्लम है, चुप के बैठ के उठ के किसी भी पोजीशन से कोई प्रॉब्लम है, कोई पेन ऊपर बैठो, ऊपर चौंके मार के बैठना होता है। ठीक है, ओके। कितनी देर को पेन सी ਇਹ ਸਰ 3 ਮਾਰਚ ਚ ਹੋਇਆ ਸੀਗਾ, ਫਿਰ ਮੈਂ ਮਾਰਚ ਵਾਲੇ ਨੂੰ ਦਿਖਾਇਆ, ਫਿਰ ਲਾਸਟ ਸੈਟਰਡੇ ਤੁਹਾਡੇ ਕੋਲ ਆਇਆ ਸੀਗਾ। ਠੀਕ ਹੈ, ਤੁਸੀਂ ਕਹਿ ਰਹੇ ਸੀ ਵੀ 90% ਸਹੀ ਹੋ ਗਿਆ, ਇੱਕ ਵਾਰ ਆ ਜਿਓ। ਠੀਕ ਹੈ, ਫਿਰ ਮੈਂ ਫਿਰ ਹੁਣ ਆਪਣੀ ਸੈਕਿੰਡ ਸਿਟਿੰਗ ਸੀ। ਹਾਂਜੀ ਹਾਂਜੀ ਠੀਕ ਹੈ, ਮਤਲਬ ਫਿਰ ਤੁਹਾਨੂੰ ਲੱਗਿਆ ਵੀ ਹਾਂ ਠੀਕ ਹੈ ਹੁਣ? ਹਾਂਜੀ ਓਕੇ ਹੋ ਗਿਆ, ਬਹੁਤ ਮਤਲਬ ਜਿਵੇਂ ਪਹਿਲਾਂ ਹੀ ਆ ਜਾਂਦਾ ਸੀ ਵਧੀਆ ਹੋ ਜਾਂਦਾ ਸੀ। ਉਹ ਫਿਰ ਮੈਨੂੰ ਪਤਾ ਨਹੀਂ ਸੀ ਨਾ ਵੀ ਐਵੇਂ ਵੀ ਹੁੰਦਾ। ਹਾਂਜੀ ਬਿਲਕੁਲ ਨੌਲੇਜ ਨਹੀਂ ਸੀਗੀ ਮੈਨੂੰ ਜੀ ਕਾਇਰੋ ਹੁੰਦੇ ਆ। ਕਿਹਨੇ ਦੱਸਿਆ ਇਸ ਬਾਰੇ? ਇਹ ਮੈਂ ਇੰਟਰਨੈਟ ਤੇ ਦੇਖਿਆ ਅੱਛਾ, ਗੂਗਲ ਕੀਤਾ। ਬੈਸਟ ਕਾਇਰੋਗ੍ਰਾਫਟਰ ਕਰਕੇ ਸਰਚ ਮਾਰੇ, ਤੁਹਾਡਾ ਨਾਮ ਆ ਗਿਆ, ਫਿਰ ਮੈਂ ਹਾਂਜੀ ਫਿਰ ਤੁਸੀਂ ਗੂਗਲ ਤੇ ਰਿਵਿਊ ਪਾਇਆ? ਬਿਲਕੁਲ ਪਾਉਂਗੇ, ਕਿਉਂਕਿ ਗੂਗਲ ਤੋਂ ਦੇਖ ਕੇ ਆਏ ਹੋ। ਹਾਂਜੀ, ਤੇ ਤੁਸੀਂ ਰਿਵਿਊ ਪੜ੍ਹੇ ਹੋਣੇ ਗੂਗਲ ਤੇ? ਹਾਂਜੀ ਪੜ੍ਹੇ ਜੀ ਮੈਂ ਤਾਂ ਫਿਰ ਇਸੇ ਕਰਕੇ ਤੁਹਾਡਾ ਟਰਸਟ ਬਣਿਆ ਨਾ ਵੀ ਮੈਨੂੰ ਉੱਥੇ ਜਾਣਾ ਚਾਹੀਦਾ। ਹਾਂਜੀ ਬਿਲਕੁਲ, ਹਾਂਜੀ ਰਿਵਿਊ ਪੜ੍ਹੇ ਆ ਤੇ ਮਤਲਬ ਪਹਿਲੀ ਵਾਰ ਤੋਂ ਹੀ ਪਤਾ ਲੱਗ ਗਿਆ ਜੀ। ਬਹੁਤ ਫਰਕ। ਹਾਂਜੀ ਇੱਕ ਵਾਰ ਤੋਂ ਮਤਲਬ ਜਿਵੇਂ ਮੈਨੂੰ ਪੇਨ ਸੀ ਨਾ, ਉਹ ਇੱਕ ਵਾਰ ਤੋਂ ਪਤਾ ਲੱਗ ਗਿਆ ਵੀ ਹਾਂ ਇੱਕਦਮ ਬੰਦ ਹੀ ਹੋ ਗਈ। ਠੀਕ ਹੈ, ਮਤਲਬ ਮਾਰਚ ਤੋਂ ਪੇਨ ਚੱਲਦੀ ਸੀ? ਮਾਰਚ ਤੋਂ ਮਤਲਬ ਥੋੜੀ ਪਹਿਲਾਂ ਮਤਲਬ ਮਾਰਚ ਵਾਲੇ ਤੋਂ ਸੈੱਟ ਹੋ ਗਈ ਥੋੜੀ, ਲੇਕਿਨ ਪਰ ਆਰਾਮ ਨਹੀਂ, ਮਤਲਬ ਕੰਫਰਟੇਬਲ ਫੀਲ ਨਹੀਂ ਸੀਗਾ ਸਰੀਰ ਨੂੰ। ਠੀਕ ਹੈ, ਲਾਸਟ ਸੈਟਰਡੇ ਆਇਆ ਸੀ, ਇੱਕਦਮ ਸੈੱਟ ਹੋ ਗਿਆ ਫਿਰ ਤਾਂ। ਠੀਕ ਹੈ, ਹੁਣ ਦੁਬਾਰਾ ਇਸ ਕਰਕੇ ਆਇਆ, ਤੁਸੀਂ ਕਹਿੰਦੇ ਵੀ 10% ਮਾੜੀ ਮੋਟੀ ਜੇ ਰਹਿ ਗਈ ਹੋਵੇ ਤਾਂ ਉਹ ਸੈੱਟ ਹੋ ਜਾਊਗੀ। ਬਸ ਜੋ ਐਕਸਰਸਾਈਜ਼ ਦੱਸੀਆਂ ਇਹਨੂੰ ਕੰਟੀਨਿਊ ਰੱਖੋ। ਠੀਕ ਹੈ, ਤੇ ਨੋਰਮਲ ਐਕਸਰਸਾਈਜ਼ ਕਰ ਸਕਦੇ ਸਰ? ਹਾਂ ਕਰ ਸਕਦੇ ਹੋ, ਬਿਲਕੁਲ ਪੁਸ਼ਅਪ ਵਗੈਰਾ ਕੋਈ? ਬਿਲਕੁਲ ਕਰ ਸਕਦੇ ਹੋ। ਠੀਕ ਹੈ ਸਰ। ਬਸ ਇਹ ਹੈ ਵੀ ਕਈ ਵਾਰੀ ਕੌਫੀ ਪੀ ਕੇ ਆਪਾਂ ਵਰਕਆਊਟ ਲਗਾ ਰਹੇ ਹੁੰਦੇ ਆ ਨਾ, ਹਾਂਜੀ, ਤਾਂ ਉਸ ਟਾਈਮ ਤੇ ਥੋੜਾ ਧਿਆਨ ਰੱਖਣਾ ਵੀ ਜ਼ਿਆਦਾ ਜ਼ੋਰ ਨਹੀਂ ਲਗਾਉਣਾ, ਜ਼ਿਆਦਾ ਐਕਸੈਸ weight ਨਹੀਂ ਪਾਉਣਾ। ਹਾਂਜੀ ਉਹਦਾ weight lifting ਦੀ ਐਕਸਰਸਾਈਜ਼ ਹੈਗੀਆਂ ਜਾਂ ਫਿਰ ਕੋਈ ਵੀ ਹੋਰ ਹੈ, ਤਾਂ ਉਹ ਐਕਸੈਸ ਨਹੀਂ ਲਾਉਣਾ ਹੁੰਦਾ, ਕਿਉਂਕਿ ਜਦੋਂ ਕੌਫੀ ਪੀਤੀ ਹੁੰਦੀ ਹੈ ਨਾ ਫਿਰ ਥੋੜਾ ਜਿਹਾ ਬਲੱਡ ਸਰਕੂਲੇਸ਼ਨ ਤੇਜ਼ ਹੋ ਜਾਂਦਾ ਬੋਡੀ 'ਚ। ਠੀਕ ਤੇ ਉਦੋਂ ਫਿਰ ਪਤਾ ਨਹੀਂ ਲੱਗਦਾ। ਉਸ ਟਾਈਮ ਤੇ ਆਪਾਂ ਜ਼ਿਆਦਾਤਰ ਗਲਤੀ ਕਰ ਲੈਂਦੇ ਆ ਕਿ ਜੋਸ਼ ਦੇ ਵਿੱਚ ਆ ਕੇ ਜ਼ਿਆਦਾ weight ਪਾ ਲੈਂਦੇ ਆ ਜਾਂ ਤਾਂ ਠੀਕ ਹੈ, ਉਹ ਦਿੱਕਤ ਕਰਦਾ ਹੈ। ਠੀਕ ਹੈ, ਤੇ ਜਾਂ ਫਿਰ ਐਗਰੈਸਿਵ ਐਕਸਰਸਾਈਜ਼ ਲਾ ਲੈਂਦੇ ਆ। ਸਾਰੇ ਤਾਂ ਐਗਰੈਸਿਵ ਲਾਉਂਗਾ ਨਹੀਂ, ਜਿਵੇਂ ਥੋੜਾ ਹਾਂ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਕਰੋ ਐਕਸਰਸਾਈਜ਼। ਠੀਕ ਹੈ, ਥੈਂਕ ਯੂ ਸਰ। ਇੱਕ ਮੈਨੂੰ ਮੰਮੀ ਬਾਰੇ ਪੁੱਛਣਾ ਸੀ। ਹਾਂ ਬੋਲੋ। ਉਹਨਾਂ ਨੂੰ ਨਾ ਮਤਲਬ 10 ਸਾਲਾਂ ਤੋਂ ਪਿਛਲੇ ਤੋਂ ਮਤਲਬ ਢੂਹ ਪੇਨ ਲੈਂਦੀ ਹੈ। ਠੀਕ ਹੈ, ਡਾਕਟਰ ਨੇ ਕਿਹਾ ਸੀ ਵੀ ਹੈ ਪ੍ਰੋਬਲਮ ਕੋਈ ਨਹੀਂ, ਪਰ ਤੁਸੀਂ ਬੈਲਟ ਲਾ ਕੇ ਰੱਖੋ। ਤਾਂ ਉਹਨਾਂ ਨੇ ਬੈਲਟ ਜ਼ਿਆਦਾ ਲਗਾਈ ਨਹੀਂ, ਉਹ ਤੋਂ ਬਾਅਦ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਥੜੇ ਤੋਂ ਥੋੜੀ ਜਿਹੀ ਨਾ ਇੱਥੋਂ ਉੱਪਰ ਉੱਠੀ ਹੋਈ ਹੈ, ਤੇ ਉਹਨਾਂ ਨੂੰ ਮਤਲਬ ਕਿ ਪੇਨ ਬਹੁਤ ਨਹੀਂ ਹੈ। ਏਜ ਉਹਨਾਂ ਦੀ 55 ਸਾਲ। ਠੀਕ ਹੈ, ਕੋਈ ਗੱਲ ਹੋ ਜਾਏਗੀ ਠੀਕ। ਪਰ ਜਿਵੇਂ ਤੁਸੀਂ ਦੱਸਦੇ ਹੋ ਇਹ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਣਾ ਉਹਨਾਂ ਤੋਂ।
नहीं ऐसी गल नहीं है, हाँ जी। टैंपरेरी पेन होंगे थोड़ा जिहा एक बारी, अच्छा जी, ते उन्ना ही दबाने हैं जिन्ना सह सकते हो, ठीक है सर। समझ गए ना। तो जिन्ना प्रेशर थोड़े ते पाया उन्ना ते नहीं पा सकते, उन्ना दा एज फैक्टर और थोड़ा एज फैक्टर दोनों अलग अलग है, तो थोड़ी बॉडी टाइप अलग है, उन्ना दी बॉडी टाइप अलग है, ठीक है सर। ठीक है ना। ठीक हो जाएगी, पर ये भी थोड़ा पेन तो सहना पड़ेगा, थोड़ा बिल्कुल 100% विदाउट पेन पॉसिबल नहीं है, ठीक है सर। क्योंकि जो चीज़ हिली हुई है उन्होंने मतलब एडजस्ट करने वास्ते जोर लगाना ही पैना थोड़ा सा। तो साल भी कई हो गए हैं। हाँ 10 साल की प्रॉब्लम है, एकदम तो कभी होनी, ठीक है ठीक है, सर। बट कराएंगे उन्होंने डेलीकेटली, ऐसी कोई गल नहीं है। रिलीफ आ जाएगा। हाँ हाँ ठीक हो जाएगी। ठीक है। 20-25 साल की 30 साल पुरानी अपनी ठीक की है, कोई दिक्कत नहीं, ठीक हो जाएगी। ठीक है सर, मैं नेक्स्ट सैटरडे आऊँगा फिर मैं। हाँ फोन करके टाइम देखिए।